हेलो एवरीवन, की हाल सारे वधिया। सो अज तुहानूं फिश पॉइंट ते मैं आया। फिश इन्हां को भाई को कलैक्शन आई है ते ओह दिखाण लई आए अज। ते ओहदे विच खास क्यों है, क्योंकि वो फिशिज इन्नियां को डिफरेंट ते अपने को देखण नहीं मिलदियां ओलियां। ते तुहानूं मैं वी फिश दिखाना कि हैगियां। सो जक्ष, आप कहाँ पे आए हो आज? आज मैं फिश देखने आया हूँ। अच्छा, देखने आए हो और सबको दिखाने आए हो, है ना? यस। और सारे तुसीं जे तुहानूं वधिया लगे कि वीडियो लाइक जरूर करिया करो ते दस्या करो कि वीडियो बनी है ते शेयर जरूर करियो, ठीक है? फिश पॉइंट है जलंधर, लाइक भी करियो, ठीक है? जलंधर मिलाप चौंक के नेड़े है ते उन्हें भाई ना भी उन्होंने भी गल कराना थोड़ी। सो हम रोहित भाई मेरे ना आ गए हैं। रोहित भाई वेलकम बैक मेरे चैनल पे। नमस्कार जी। नमस्कार रोहित भाई। ते रोहित भाई, अज की स्पेशल है साडी वीडियो च? अपने को एलिगेटर आ रहा है भाई। मिलाप चौक सामने पै जांदा फिश पॉइंट बिलकुल नाम ते शॉप है रोहित भाई दी। ते हुण आपां देखदे एलीगेटर गार आ गए मगरमच्छ। रोहित भाजी, ए अपनी एलीगेटर गार आ गई। हाँ जी, हाँ जी भाजी। ते जिदा किस दे नाल मच्छियां दे ज्यादा चलदी है? ए भाजी मोस्टर फिश हैगी है जी। अच्छा, ए बहुत यानी अग्रेसिव होंदी ब्रीड है। वाह। मरदी मरदी बहुत घट है, हार्ड फिश होंदी है। हार्ड फिश होंदी है, पूरे मगरमच्छ ही लगदा वे। उंदा पैरट ऑस्कर इन्हां नाल सबना चल जांदी है। जे पिराना वी जिदा रखदे आपां, हाँ जी हाँ जी, मोस्टर दे नाल चल जांदी है। हां हां, पर बड़ी पूरी पूरी एलीगेटर ही लगती भी है। बिल्कुल ले आई ओदी। मैं भी पहली बार ही देखी है रोहित भैया फिश, अभी ताडे को ही देखी है। बिल्कुल बिल्कुल। रोहित भैया केड़ी आ गई है? ए भाजी एलगी ईटर आ गई अपने। अच्छा, क्लोज करके दिखाओ। बिल्कुल, ए एलगी बहुत वधिया रिमूव करदी है। अच्छा हां, जदा वर्क चल रहे। बिल्कुल बिल्कुल वर्क चल रहे है। और बड़ी प्यारी मच्छी है अभी। ए ज्यादा बड़ी नहीं होंदी, नाले छोटी रहंदी है। छोटी रहंदी है। हां जी हां जी हां जी, स्मॉल कैटेगरीज दे विच आंदी है। स्मॉल कैटेगरीज, ए भी चीज वधिया है, क्योंकि जे मेन प्लांटेड लई बहुत वधिया चीज है। बाकी कॉमनली सकर कैट ता सारेयां ने देखी है, एलगीटर बहुत घट आंदी है। बहुत घट, वाकई वाकई। मैं भी फर्स्ट टाइम ही देख रहा हां अभी। बस ऐ जिंदा ऐदा स्टोन ते बैठी रहंदी है, जां एलगी जिथे होए जिथे जिथे एलगी होई उथे उथे इन्हें सारा रिमूव कर देना। अच्छा, और वधिया वधिया फिश है अभी। बहुत वधिया फिश है जी। वाह। ते ए नॉर्मली जिदा प्लांटेड दी चलदी है? नहीं, ओदा भी अदर च भी चल जांदी है। अच्छा, ਬਹੁਤ ਵਧੀਆ ਫਿਸ਼ ਹੈ ਵੀ। ਰੋਹਿਤ ਭਾਈ, ਇਹ ਆਪਣੀਆਂ ਸਾਰੀਆਂ ਪਲਾਂਟਡ 'ਚ ਵੀ ਚੱਲ ਜਾਂਦੇ ਕਿ ਨੋਰਮਲ ਜਿੱਦਾਂ ਪਲਾਂਟ 'ਚ ਵੀ? ਦੋਨਾਂ 'ਚ ਚੱਲ ਜਾਂਦੀ ਹੈ ਜੀ, ਦੋਨਾਂ 'ਚ ਚੱਲ ਜਾਂਦੀ ਹੈ। ਬਾਰਬ ਦੀ ਵੈਰਾਈਟੀਜ਼ ਹੈ, ਇਹ ਅਲਬੀਨੋ ਟਾਈਗਰ ਬਾਰਬ ਹੈ। ਅੱਛਾ, ਇਹਦੇ ਵਿੱਚ ਟਾਈਗਰ ਬਾਰਬ ਵੀ ਆ ਜਾਂਦੀ ਹੈ, ਗ੍ਰੀਨ ਟਾਈਗਰ ਬਾਰਬ ਵੀ ਆ ਜਾਂਦੀ ਹੈ। ਅੱਛਾ, ਔਰ ਨੀਚੇ ਸਭ ਤੋਂ ਰੋਜ਼ੀ ਬਾਰਬ ਹੈ। ਰੋਜ਼ੀ ਬਾਰਬ ਹੈ। ਇਹ ਵੀ ਬੜੀ ਪਿਆਰੀ ਮੱਛੀ ਹੁੰਦੀ ਹੈ। ਇਹ ਸਾਈਜ਼ ਮਤਲਬ ਇਹਨਾਂ ਦਾ ਇੰਨਾ ਕਿ ਰਹਿੰਦਾ ਹੈ? ਜ਼ਿਆਦਾ ਵੱਡੀ ਨਹੀਂ ਹੋਏਗੀ ਜੀ, ਮੈਕਸਿਮਮ 2.5 ਇੰਚ। ਨਾਲੇ ਹਾਰਡ ਫਿਸ਼ ਹੈ ਵੀ ਬਹੁਤ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਫਿਸ਼ ਹੈ ਵੀ। ਓਕੇ ਭਾਜੀ, ਆਪਣੇ ਕੋਲ ਭਾਜੀ ਸ਼ਾਰਟ ਬੋਡੀ ਫਲਾਵਰ ਹੋਣ ਵੀ ਹੈ, ਇਹ ਵੀ ਮੋਨਸਟਰ ਦੇ ਵਿੱਚ ਆ ਜਾਂਦੀ ਹੈ, ਇਹ ਵੀ ਅਗਰੈਸਿਵ ਹੁੰਦੀ ਬਹੁਤ। ਲੱਗਦੀ ਪਈ ਹੈ ਬਹੁਤ ਡੈਵੀ। ਕੱਲੇ ਰਹਿੰਦੀ ਹੈ ਕਿ ਨਾਲ ਜਿੱਦਾਂ? ਇਹ ਜ਼ਿਆਦਾਤਰ ਕੱਲੀ ਖੁਸ਼ ਰਹਿੰਦੀ ਹੈ ਜੀ। ਅੱਛਾ, ਮੈਂ ਉਹੀ ਦੇਖ ਰਿਹਾ ਸ਼ਾਰਟ ਬੋਡੀ ਫਲਾਵਰ ਹੋਣਾ ਹੈ ਨਾ, ਅੱਗੇ ਫਲਾਵਰ ਘੱਟ ਹੈ ਇਹਦਾ। ਇਹਦਾ ਹੁਣ ਘੱਟ ਹੁੰਦਾ ਜੀ। ਅੱਛਾ, ਹੈਡ ਇਹਦਾ ਘੱਟ ਨਿਕਲੇਗਾ। ਠੀਕ ਹੈ, ਗੋਲ ਹੋ ਜਾਂਦੀ ਹੈ ਯਾਨੀ ਪੂਰੀ। ਠੀਕ ਹੈ। ਬਾਕੀ ਮੈਂ ਪ੍ਰਾਈਸ ਤਾਂ ਬਾਰ ਬਾਰ ਕਹਿ ਰਿਹਾ, ਤੁਸੀਂ ਰੋਹਿਤ ਭਾਈ ਨਾਲ ਡਿਸਕਸ ਕਰਕੇ ਪ੍ਰਾਈਸ ਇਹਨਾਂ ਕੋਲ ਲੈ ਸਕਦੇ ਹੋ ਤੁਸੀਂ ਕਾਲ ਕਰਕੇ। ਨੰਬਰ ਮੈਂ ਦੇ ਦਾਂਗਾ ਰੋਹਿਤ ਭਾਈ ਦਾ। ਰੋਹਿਤ ਭਾਜੀ, ਇਹ ਕਿਹੜੀ ਆ ਗਈ ਆਪਣੀਆਂ? ਇਹ ਆਪਣੇ ਕੋਲ ਸਮਾਲ ਸਾਈਜ਼ ਪੈਰਟ ਆਏ ਜੀ। ਅੱਛਾ ਜੀ, ਬਹੁਤ ਵਧੀਆ, ਛੋਟੇ ਜ਼ਿਆਦਾ ਵੱਡੇ ਨਹੀਂ ਹੁੰਦੇ ਆ। ਅੱਛਾ, ਨਾਲੇ ਅਗਰੈਸਿਵ ਵੀ ਬਹੁਤ ਘੱਟ ਹੁੰਦੇ। ਘੱਟ ਹੁੰਦੇ ਆ, ਪੋਲਰ ਪੈਰਟ ਕਹਿੰਦੇ ਇਹਨਾਂ ਨੂੰ। ਪੋਲ ਪਰ ਮੈਂ ਇੱਕ ਤਰ੍ਹਾਂ ਦੀ ਡਿਫਰੈਂਟ ਬਰੀਡ ਹੈ ਵੀ ਪੈਰਟ 'ਚ। ਬਿਲਕੁਲ ਜੀ, ਸੋਹਣੇ ਬੜੇ ਲੱਗਦੇ ਪਏ ਆ। ਇਹ ਸਮਾਲ ਫਿਸ਼ਿਸ ਨਾਲ ਵੀ ਰਹਿ ਲੈਂਦੇ ਆ, ਬਹੁਤ ਵਧੀਆ। ਅੱਛਾ, ਤੰਗ ਨਹੀਂ ਕਰਦੇ, ਐਡਜਸਟਮੈਂਟ ਕਰ ਲੈਂਦੇ ਆਪਣੇ ਹਿਸਾਬ ਨਾਲ, ਹੈ ਨਾ? ਬਿਲਕੁਲ ਜੀ, ਬਹੁਤ ਪਿਆਰੀ ਫਿਸ਼ ਆ, ਬਹੁਤ ਪਿਆਰੀ। ਇੱਕ ਭਾਅ ਜੀ, ਆਪਣੇ ਕੋਲ ਔਸਕਰ ਵੀ ਆਏ ਆ ਨਵੇਂ ਵੈਰਾਈਟੀਜ਼ ਦੇ ਵਿੱਚ। ਰੈੱਡ ਟਾਈਗਰ ਔਸਕਰ ਹੈ, ਫਾਇਰ ਔਸਕਰ ਹੈ। ਅੱਛਾ, ਇਹ ਵੀ ਬਹੁਤ ਵਧੀਆ ਵੈਰਾਈਟੀ ਹੈ। ਹਾਂ, ਮੈਂ ਜ਼ਿਆਦਾਤਰ ਇੱਕੋ ਹੀ ਕਲਰ ਦੇ ਦੇਖਦਾ। ਬਿਲਕੁਲ, ਪਰ ਇਹ ਵੀ ਬੜੇ, ਇਹਨਾਂ ਦੇ ਵਿੱਚ ਰੈੱਡ ਪੈਟਰਨ ਹੁੰਦਾ, ਲੋਕਲ ਦੇ ਵਿੱਚ ਜਿੱਦਾਂ ਗੋਲਡਨ ਪੈਟਰਨ ਹੁੰਦਾ। ਗੋਲਡਨ ਪੈਟਰਨ ਹੁੰਦਾ, ਇਹ ਵੀ ਬਹੁਤ ਵਧੀਆ ਫਿਸ਼ ਹੈ। ਅੱਛਾ ਜੀ, ਹਾਂ ਕਾਫੀ ਇਹ ਵੀ ਉਦਾਂ ਅਗਰੈਸਿਵ ਫਿਸ਼ ਹੁੰਦੀ ਹੈ ਰੋਹਿਤ ਭਾਈ? ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਆਹ ਆਹ ਦੇਖ, ਅਟ੍ਰੈਕਟ ਕਰਦੀਆਂ ਪਈਆਂ। ਵਾਹ, ਬਹੁਤ ਹਾਰਡ ਫਿਸ਼ ਹੈ ਜੀ, ਮਰ ਇਹ ਵੀ ਮਰਦੀ ਬਹੁਤ ਘੱਟ ਹੈ। ਬਿਲਕੁਲ ਜੀ, ਬਹੁਤ ਸੋਹਣੀ ਫਿਸ਼ ਹੈ। ਰੋਹਿਤ ਭਾਈ ਥੈਂਕ ਯੂ ਤੁਹਾਡਾ ਬਹੁਤ ਬਹੁਤ, ਐਡੀ ਵਧੀਆ ਫਿਸ਼ ਦਿਖਾਉਣ ਲਈ ਹੈ। ਅਤੇ ਬਾਕੀ ਜਿੱਦਾਂ ਆਪਣੇ ਕੋਲ ਜਿਹੜੀ ਕਿਸੇ ਨੇ ਚਾਹੀਦੀ ਫਿਸ਼, ਜਿੱਦਾਂ ਔਨ ਡਿਮਾਂਡ ਜਿਹੜੀ ਮਰਜ਼ੀ ਫਰੈਸ਼ ਵਾਟਰ ਫਿਸ਼ ਹੋਵੇ, ਸਾਰੀਆਂ ਅਵੇਲੇਬਲ ਹੋ ਜਾਂਦੀਆਂ। ਬਿਲਕੁਲ ਬਿਲਕੁਲ, ਸੋ ਇਹ ਵੀ ਤੁਹਾਡੇ ਲਈ ਬੈਨੀਫਿਟ ਹੈ ਜੇ ਤੁਸੀਂ ਜਿੱਦਾਂ ਦੀ ਵੀ ਕਲੈਕਸ਼ਨ ਚਾਹੁੰਦੇ ਹੋ ਆਪਣੀ ਫਿਸ਼ ਦਾ, ਤੁਹਾਡੇ ਘਰ ਐਕੁਏਰੀਅਮ ਲਾਇਆ
ਠੀਕ ਹੈ ਉਸ ਹਿਸਾਬ ਨਾਲ ਤੁਸੀਂ ਰੋਹਿਤ ਭਾਈ ਨੂੰ ਕਰ ਸਕਦੇ ਹੋ ਗੱਲ ਔਨ ਡਿਮਾਂਡ ਆ ਵੀ ਦੇਣਗੇ ਬਿਲਕੁਲ ਔਨ ਡਿਮਾਂਡ ਰੋਹਿਤ ਭਾਈ ਕੋ ਨਾ ਇੱਕ ਟੋਡ ਆਏ ਸੀ ਰੋਹਿਤ ਭਾਈ ਜੀ ਕੀ ਉਹ ਸੀਗੇ ਫਰੋਗ ਸੀਗੇ ਜੀ ਅਲਬੀਨੋ ਫਰੋਗ ਅਲਬੀਨੋ ਫਰੋਗ ਉਹ ਵੀ ਬਹੁਤ ਵਧੀਆ ਚੀਜ਼ ਸੀਗੇ ਤੇ ਉਹ ਸੇਲ ਆਊਟ ਹੋ ਗਏ ਉਹਦਾ ਤੇ ਉਹ ਰੋਹਿਤ ਭਾਈ ਜੇ ਤੁਸੀਂ ਚਾਹੀਦੇ ਹੋ ਤਾਂ ਮੰਗਾ ਵੀ ਸਕਦੇ ਆ ਬਿਲਕੁਲ ਬਿਲਕੁਲ ਹੈਨਾ ਹੁਣ ਕਿਉਂਕਿ ਮੌਸਮ ਵਧੀਆ ਜਿਹਦਾ ਉਸ ਹਿਸਾਬ ਨਾਲ ਤੁਸੀਂ ਅੱਜ ਕੱਲ੍ਹ ਦੇ ਮੌਸਮ 'ਚ ਟੈਂਕ ਵੀ ਲਾ ਸਕਦੇ ਨਵੇਂ ਜੇ ਲਾਣੇ ਹੁਣ ਹਾਂਜੀ ਬਹੁਤ ਵਧੀਆ ਵੈਸੇ ਤਾਂ ਮੌਸਮ ਸਾਰੇ ਹੀ ਵਧੀਆ ਹੁੰਦੇ ਆ ਹੁੰਦੇ ਆ जिन्ना पानी पुराना होगा उन्ना वधिया चलेगा बैक्टीरिया उन्ना ही ज्यादा बनेगा पानी दे ग्रोथ भी मच्छियां दी हुंदी उन्नी वधिया बिल्कुल बिल्कुल जी चलो ए भी चीज वधिया है तो तुसी सारे लाइक जरूर करियो वीडियो ਤੇ ਵਿਜ਼ਿਟ ਕਰਨੀ ਹੈ ਤੁਹਾਨੂੰ ਐਡਰੈਸ ਦੱਸਿਆ ਹੋਇਆ ਹੈ ਤੁਸੀਂ ਸਾਰੇ ਆ ਕੇ ਵਿਜ਼ਿਟ ਕਰ ਸਕਦੇ ਹੋ ਫਿਸ਼ ਜਿੱਦਾਂ ਵੀ ਚਾਹੀਦੀ ਹੋ ਲੈ ਸਕਦੇ ਹੋ ਸੋ ਥੈਂਕ ਯੂ ਤੁਹਾਡਾ ਸਾਰੇ ਵਾਚ ਕਰਨ ਅਤੇ ਸ਼ੇਅਰ ਜ਼ਰੂਰ ਕਰੀਓ ਅਤੇ ਸਬਸਕ੍ਰਾਈਬ ਕਰ ਲਓ ਸਾਰੇ ਚੈਨਲ ਸੋ ਥੈਂਕ ਯੂ ਰੋਹਿਤ ਭਾਅ ਜੀ ਤੁਹਾਡਾ ਬਹੁਤ ਬਹੁਤ ਜੀ ਥੈਂਕ ਯੂ ਥੈਂਕ ਯੂ ਜੀ